स्वागत है तुहाडा, मैं तुहाडे नाल इंदरजीत कौर। विधानसभा चोणा 2017 फतेह करना हर पार्टी का टीचा है, हर सियासतदान की मंजिल, पर उस मंजिल तक पहुंचने तो पहला कई तरह के फेरबदल सियासी धरातल से होना आम जी गल है, पर कई फैसले किसी पार्टी किसी आगू का भविख भी बदल सकते हैं। इस प्रभाव हेठ होर पार्टियां भी आ सकदियां ने। कुछ अजा ही एक फैसला लिया है नवजोत सिंह सिद्धू ने, राज्यसभा अहदे तो अस्तीफा दे के, जिन्हां नूं अमृतसर दे विच 10 साल सेवा निभाउण मगरों 2014 दे विच बीजेपी वालों टिकट नहीं दिता गया, पर अप्रैल दे विच नवजोत सिंह सिद्धू नूं राज्यसभा मैंबर वजो नियुक्त कर दिता गया। हालांकि नवजोत सिंह सिद्धू पार्टी के खिलाफ ज भाईवाल अकाली दल खिलाफ ज्यादा खुल के नहीं बोले, पर इस दरम्यान CPS नवजोत सिंह सिद्धू जो कि उन्हां दी पत्नी नवजोत सिंह सिद्धू की पत्नी डॉक्टर नवजोत कौर सिद्धू के तेवर जो ने वो काफ़ी तलक रहे ने, वो CPS भी रहे ने, पर कुछ समा चुप तारी रहने तो बाद नवजोत सिंह सिद्धू ने पंजाब की सियासी फिजा दे विच पुचाल लिया देते। आखिर की वजह रही कि नवजोत सिंह सिद्धू ने अस्तीफा दे दिता अते इस दा पंजाब की सियासत ते किन्ना असर पेगा, अज मुद्दे की बात दे विच यही जानने की कोशिश करांगे। ਮੌਨਸੂਨ ਸੈਸ਼ਨ ਦੇ ਪਹਿਲੇ ਦਿਨ ਨਵਜੋਤ ਸਿੰਘ ਸਿੱਧੂ ਜਦੋਂ ਪਾਰਲੀਮੈਂਟ 'ਚ ਦਾਖਲ ਹੋਏ ਤਾਂ ਉਹਨਾਂ ਨੂੰ ਵੇਖ ਕੇ ਕੋਈ ਅੰਦਾਜ਼ਾ ਵੀ ਨਹੀਂ ਲਾ ਸਕਦਾ ਸੀ ਕਿ ਇਹ ਰਾਜ ਸਭਾ ਵਿੱਚ ਉਹਨਾਂ ਦੀ ਸਭ ਤੋਂ ਛੋਟੀ ਇਨਿੰਗ ਹੋਏਗੀ। ਸਿੱਧੂ ਨੇ ਪਹਿਲੇ ਹੀ ਦਿਨ ਰਾਜ ਸਭਾ ਦੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਕੇ ਇੱਕ ਵੱਡੀ ਸਿਆਸੀ ਹਲਚਲ ਪੈਦਾ ਕਰ ਦਿੱਤੀ। ਰਾਜ ਸਭਾ ਦੀ ਮੈਂਬਰਸ਼ਿਪ ਤੋਂ ਅਸਤੀਫਾ ਦੇਣ ਤੋਂ ਬਾਅਦ ਸਿੱਧੂ ਨੇ ਕਿਹਾ ਕਿ ਮੈਂ PM ਦੀ ਮਰਜ਼ੀ ਮੁਤਾਬਕ ਪੰਜਾਬ ਦੀ ਬਿਹਤਰੀ ਲਈ ਰਾਜ ਸਭਾ ਦੀ ਮੈਂਬਰੀ ਪ੍ਰਵਾਨ ਕੀਤੀ ਸੀ। ਪੰਜਾਬ ਦੀ ਬਿਹਤਰੀ ਲਈ ਹਰ ਰਾਹ ਬੰਦ ਹੋਣ ਤੋਂ ਬਾਅਦ ਮੇਰੇ ਲਈ ਇਹ ਇੱਕ ਬੋਝ ਵਾਂਗ ਸੀ। ਮੈਂ ਸਹੀ ਅਤੇ ਗਲਤ ਦੀ ਲੜਾਈ ਵਿੱਚੋਂ ਇੱਕ ਚੋਣਾ ਸੀ ਤੇ ਮੇਰੇ ਲਈ ਪੰਜਾਬ ਸਭ ਤੋਂ ਪਹਿਲਾਂ ਹੈ। ਸਿੱਧੂ ਦੇ ਰਾਜ ਸਭਾ ਦੀ ਮੈਂਬਰਸ਼ਿਪ ਤੋਂ ਅਸਤੀਫਾ ਦੇਣ ਤੋਂ ਬਾਅਦ ਮੰਨਿਆ ਜਾ ਰਿਹਾ ਹੈ ਕਿ ਉਹ ਆਮ ਆਦਮੀ ਪਾਰਟੀ ਵਿੱਚ ਜਾ ਸਕਦੇ ਨੇ। ਆਮ ਆਦਮੀ ਪਾਰਟੀ ਦੇ ਨੇਤਾਵਾਂ ਦੇ ਵੱਲੋਂ ਸਿੱਧੂ ਦੇ ਰਾਜ ਸਭਾ ਦੀ ਮੈਂਬਰਸ਼ਿਪ ਤੋਂ ਅਸਤੀਫਾ ਦਿੱਤੇ ਜਾਣ ਦੇ ਫੈਸਲੇ ਦਾ ਸਵਾਗਤ ਕੀਤਾ ਜਾ ਰਿਹਾ ਹੈ। ਨਵਜੋਤ ਸਿੰਘ ਸਿੱਧੂ ਜੀ ਕੇ ਇਸ ਸਾਹਸਿਕ ਕਦਮ ਕਾ, ਇਸ ਬਹਾਦਰੀ ਕੇ ਫੈਸਲੇ ਕਾ ਸਵਾਗਤ ਕਰਤਾ ਹੂੰ। ਲਗਾਤਾਰ ਨਵਜੋਤ ਸਿੰਘ ਸਿੱਧੂ ਜੀ ਔਰ ਉਨਕੀ ਪਤਨੀ अकाली दल के भ्रष्टाचार के खिलाफ, ड्रग माफियाओं के खिलाफ, किसानों की बदहाली के खिलाफ आवाज़ उठाते रहे हैं और मुझे लगता है कि एक बेहतर पंजाब बनाने के लिए, एक खुशहाल पंजाब बनाने के लिए, देश का नंबर एक का पंजाब बनाने के लिए आज अच्छी शक्तियां एकजुट हो रही हैं और ये पंजाब की राजनीति के लिए, पंजाब के लोगों के लिए बहुत अच्छा संकेत है। आम आदमी पार्टी के पंजाब इंचार्ज संजय सिंह नवजोत सिंह सिद्धू दे आम आदमी पार्टी नू ज्वाइन करन ते खुल के ता नहीं बोले, पर उन्होंने संकेत जरूर दे दिते। एक इशारा साफ है कि आम आदमी पार्टी ज्वाइन कर रहे हो। सही समय पर इसकी औपचारिक घोषणा हो जाएगी, लेकिन आप इस बात की उम्मीद कर सकते हैं कि अधर्म के खिलाफ धर्म युद्ध में नवजोत सिंह सिद्धू साथ आएंगे। ਵਾਰਤਾਲਾਪ ਹੈ ਕਿ ਨਵਜੋਤ ਸਿੰਘ ਸਿੱਧੂ ਨੂੰ ਰਾਜ ਸਭਾ ਦੇ ਲਈ ਨੋਮੀਨੇਟ ਕੀਤਾ ਗਿਆ ਸੀ ਅਤੇ ਇਸੇ ਸਾਲ 28 ਅਪ੍ਰੈਲ ਨੂੰ ਸਿੱਧੂ ਨੇ ਰਾਜ ਸਭਾ ਦੇ ਮੈਂਬਰ ਦੇ ਤੌਰ ਤੇ ਸੌਂ ਚੁੱਕੀ ਸੀ, ਪਰ ਸੰਸਦ ਦੇ ਮੌਨਸੂਨ ਸੈਸ਼ਨ ਦੇ ਪਹਿਲੇ ਹੀ ਦਿਨ ਸਿੱਧੂ ਨੇ ਉੱਚ ਸਦਨ ਦੀ ਕਾਰਵਾਈ ਦੇ ਦੌਰਾਨ ਅਸਤੀਫਾ ਦੇ ਦਿੱਤਾ। ਬਿਊਰੋ ਰਿਪੋਰਟ, ਜ਼ੀ ਮੀਡੀਆ। ਉਧਰ ਸਿੱਧੂ ਤੇ ਅਸਤੀਫੇ ਤੋਂ ਬਾਅਦ ਸਿਆਸੀ ਪ੍ਰਤੀਕਰਨ ਵੀ ਸਾਹਮਣੇ ਆ ਰਹੇ ਨੇ। ਬੀਜੇਪੀ ਨੇ ਕਿਹਾ ਹੈ ਕਿ ਸਿੱਧੂ ਨੇ ਫੈਸਲਾ ਲੈਣ ਤੋਂ ਪਹਿਲਾਂ ਉਹਨਾਂ ਨਾਲ ਗੱਲਬਾਤ ਨਹੀਂ ਕੀਤੀ ਸੀ, ਜਦਕਿ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਨਵਜੋਤ ਸਿੰਘ ਸਿੱਧੂ ਭਾਵੇਂ ਕਿਸੇ ਵੀ ਪਾਰਟੀ ਦੇ ਵਿੱਚ ਜਾਣ ਕੋਈ ਫਰਕ ਨਹੀਂ ਪੈਂਦਾ। ਉਧਰ ਕਾਂਗਰਸ ਦੇ CLP ਆਗੂ ਚਰਨਜੀਤ ਸਿੰਘ ਚੰਨੀ ਨੇ ਨਵਜੋਤ ਸਿੰਘ ਸਿੱਧੂ ਦੇ ਅਸਤੀਫੇ ਤੇ ਤੰਜ ਕਸਿਆ। नुकसान नहीं होता राजनीति में, पार्टियों में ऐसा कुछ नहीं होता, मगर उन्होंने रिजाइन दिया, ये उनका अपना निजी व्यक्तिगत राय है और आजाद देश में कोई भी व्यक्ति अपना जो डिसीजन लेने के लिए पूरी तरह आजाद है। हमारे साथ किसी से बात नहीं हुई, मैंने तो आज भी फोन किया मगर फोन पिक नहीं हुआ, और क्या कारण रहे ये तो वही बता सकेंगे। जेड़े कहंदे सी निभागे नाल तेरे, छड़ के मैदान भज गए, जद किस्तियां डुबदियां तां चूहे भी छड़ जांदे है। इस करके ये जेड़े पावर दे भुखे लोग है, आ 10 साल इन्होंने कट्ठे BJP और अकाली दल च रल के लुटिया, हुण कल्ले नवजोत सिद्धू नहीं, इन्हां नूं होर ही बहुत छड़नगे। ਅਤੇ ਇਹ ਜੇ ਝੰਡੀ ਮਿਲ ਜਾਂਦੀ ਕੇਂਦਰ ਦੇ ਵਿੱਚ ਤਾਂ ਨਵਜੋਤ ਸਿੱਧੂ ਨੇ ਨਹੀਂ ਜਾਣਾ ਸੀ, ਹੁਣ ਝੰਡੀ ਨਹੀਂ ਮਿਲੀ, ਹੁਣ ਇਹ ਆਮ ਆਦਮੀ ਆ ਕਿਸੇ ਹੋਰ ਦਾ ਰਸਤਾ ਦੇਖਣਗੇ।
तो कई सवाल ने जो आज उठ रहे ने पंजाब दी सियासत दे विच एक नवी हलचल जो आज देखने को मिल रही है अते ऐसे हलचल नाल जुड़े हुए कुछ सवाल ने जो आज मुद्दे की बात दे विच छाए रहेंगे अते उन्होंने सवाल दे जवाब ऐसी लभन की कोशिश करांगे। पहला सवाल है कि की नवजोत सिंह सिद्धू दा बीजेपी तो इस्तीफा पंजाब च सियासी समीकरण बदल सकता है, इसका किन्ना असर पड़ेगा असी ये जानने की कोशिश करांगे। ते दूजा सवाल कि पंजाब दे विच आम आदमी पार्टी दी सियासी पिच ते सिद्धू दी सियासी बल्लेबाजी रंग लियावेगी। ते तीजा सवाल पंजाब दे विच अकाली बीजेपी गठजोड़ च जारी तकरार अते कोल्ड वॉर दे अगाऊ विधानसभा चोणां दे मद्देनजर की मायने ने। इस नाल ही एक सवाल जो असी आज दर्शकों तो पूछ रहे हैं, सवाल है कि नवजोत सिंह सिद्धू दी नवी पारी नाल पंजाब दे विच सियासी समीकरण बदल सकते हैं, तुसी की सोचते हो अपनी राय सानू भेजो। जे तुहाडा जवाब हाँ दे विच है तो टाइप करो ZPHX स्पेस दो Y, ते जे तुहाडा जवाब ना दे विच है तो टाइप करो ZPHX स्पेस दो N, ते अपने जवाब 5757 ते SMS कर दो। इस नाले तुसी सानू कॉल भी कर सकते हो, साड़ा नंबर है 1800-1800-3535। जे तुहाडे मन विच कोई सवाल है या तुसी कोई राय देना चाहते हो तो साड़े नाल सांझा कर सकते हो। आज नवजोत सिंह सिद्धू ने जदों राज्यसभा तो इस्तीफा दिता तो सब नू हैरान करके रख दिता अते कई तरह के प्रतिक्रम भी सामने आ रहे हैं। हालांकि नवजोत सिंह सिद्धू ने यह स्पष्ट नहीं किया हले तक कि वो किस पार्टी के विच जाणगे अते उन्हां दा अगला कदम की होएगा, पर क्या सराइया यह लगाईया जा रही ने कि आम आदमी पार्टी के विच शामिल हो सकते ने। तो आम आदमी पार्टी के कई आगू जो है वह स्वागत भी कर रहे हैं। सुचा सिंह छोटेपुर ने ट्वीट करके नवजोत सिंह सिद्धू का स्वागत किया है। तो दस दिए कि नवजोत सिंह सिद्धू ने जो बयान जारी करके कहा है कि PM की मर्जी मुताबक मैं पंजाब की बेहतरी लिए राज्यसभा की मैंबरी प्रवान की सी। पंजाब की बेहतरी लिए हर रस्ता बंद होने तो बाद मेरे लिए ये एक बोझ की तरह सी जो कि मैं ज्यादा दिन नहीं सहेड़ सकता सी। सही अते गलत की जंग विच ये मेरे लिए चंगा होगा कि मैं निरपक्ष होवां, मेरे वास्ते पंजाब सब तो पहला है। तो ये वजह है जो नवजोत सिंह सिद्धू वालों दसी जा रही है। पर आज जो नवजोत सिंह सिद्धू ने अस्तीफा दिता है उसका किन्ना असर जो है पंजाब की सियासत दे विच देखने को मिल सकता है, विधानसभा चोणां 2017 दे विच देखने को मिल सकता है, इसे ते आज असीं चर्चा करांगे। अते इस दरमियान साढ़े अज के जो मेहमान ने उन्होंने तुहाड़ा तारुफ करवा दें। डॉक्टर राजकुमार वेरका जी कांग्रेस आगू साढ़े नाल जुड़ चुके हैं, नोएडा स्टूडियो दे विच साढ़े नाल मौजूद ने। अते इस दे नाल ही आम आदमी पार्टी तो आगू कर्नल CD सिंह कंबोज जी साढ़े नाल जुड़ चुके हैं। तुहाडा दोनों का बहुत बहुत स्वागत है। कुछ ही देर दे विच होर पार्टी के अकाली दल के आगू भी साढ़े नाल जुड़न, बीजेपी आगू भी साढ़े नाल जुड़न। सब तो पहला मैं CD सिंह कंबोज जी तुहाडे कोल ही आना चाहूंगी। नवजोत सिंह सिद्धू ने इस्तीफा दिता पर इस दरमियान सब तो ज्यादा जो खुश हो रही है वो आम आदमी पार्टी हो रही है, की वजह है? नहीं एहो जी कोई गल नहीं इंद्रजीत, जेड़ा नवजोत सिंह सिद्धू होना ने और उन्हां दी श्रीमती डॉक्टर नवजोत कौर सिद्धू होना ने इस्तीफा दिता है उहदा कारण बड़ा ऑब्वियस है। जेड़ी बीजेपी ਨੂੰ ਅਕਾਲੀ ਦਲ ਬਹੁਤ ਹੀ ਭੈੜੇ ਤਰੀਕੇ ਨਾਲ ਉਹਨਾਂ ਦੇ ਨਾਲ ਵਰਤਾਓ ਕਰਦੇ ਨੇ। ਤੁਸੀਂ ਦੇਖੋ ਕਿ ਜਦੋਂ ਇੱਥੇ ਫੰਕਸ਼ਨ ਹੋਇਆ ਗੁਰਦਾਸਪੁਰ ਦੇ ਵਿੱਚ, ਜਿਹੜਾ ਇੱਥੋਂ ਦਾ ਮੈਂਬਰ ਪਾਰਲੀਮੈਂਟ ਹੈ ਸੰਪਲਾ ਸਾਹਿਬ ਔਰ ਜਿਹੜਾ ਬੀਜੇਪੀ ਦਾ ਪ੍ਰਧਾਨ ਹੈ ਉਹਨੂੰ ਬੁਲਾਇਆ ਤੱਕ ਨਹੀਂ ਗਿਆ। ਮਿੱਤਲ ਸਾਹਿਬ ਅਨੰਦਪੁਰ ਸਾਹਿਬ ਦਾ ਫੰਕਸ਼ਨ ਸੀ, ਭਾਈ ਜੇਤੇ ਦਾ, ਮਿੱਤਲ ਸਾਹਿਬ ਦਾ ਹਲਕਾ ਹੈ, ਮਿਨਿਸਟਰ ਨੇ ਉਹਨਾਂ ਨੂੰ ਬੁਲਾਇਆ ਤੱਕ ਨਹੀਂ ਗਿਆ। ਤੁਸੀਂ ਉੱਥੇ ਆਪਣੇ ਤਰਨ ਤਾਰਨ ਦੇ ਵਿੱਚ ਅਨਿਲ ਜੋਸ਼ੀ ਦੇ ਭਰਾ ਰਾਜਾ ਜੋਸ਼ੀ ਨੂੰ ਗੋਲੀਆਂ ਮਾਰੀਆਂ ਔਰ ਉਹ ਟਿਟਕ ਟਿਟਕ ਕੇ ਮਰ ਗਿਆ, ਉਹ ਕੋਈ ਐਕਸ਼ਨ ਨਹੀਂ ਹੋਇਆ। ਨਵਜੋਤ ਸਿੰਘ ਸਿੱਧੂ ਮਾਰਚ 2016 ਦੇ ਵਿੱਚ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਮਿਲੇ, ਉਸ ਵੇਲੇ ਵੀ ਅਕਾਲੀ ਦਲ
ਦੇ ਜਿਹੜੇ ਜਿਹੜੇ ਜੀ ਕੇ ਸਾਹਿਬ ਨੇ ਉਹਨਾਂ ਨੇ ਕਿਹਾ ਕਿ ਸਾਨੂੰ 1984 ਵਿੱਚ ਜਿਹੜੀ ਬੀਜੇਪੀ ਦੀ ਸੋਚ ਹੈ ਉਹ ਕਾਂਗਰਸ ਨਾਲੋਂ ਵੱਖ ਨਹੀਂ ਹੈ, ਸਾਨੂੰ ਇਹਨਾਂ ਤੋਂ ਵੱਖ ਹੋਣਾ ਚਾਹੀਦਾ ਹੈ। ਸਿੱਧੂ ਸਾਹਿਬ ਆਪਣੇ ਬੰਦਿਆਂ ਦੇ ਨਾਲ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਮਿਲੇ ਕਿ ਸਾਡਾ ਇੱਥੇ ਜੀਣਾ ਮੁਸ਼ਕਿਲ ਹੈ, ਸਾਨੂੰ ਅਲੱਗ ਹੋਣਾ ਚਾਹੀਦਾ ਹੈ। ਤਾਂ ਬਹੁਤ ਸਾਰੇ ਲੋਕ ਬੀਜੇਪੀ ਦੇ ਵਿੱਚ ਘੁਟਣ ਮਹਿਸੂਸ ਕਰ ਰਹੇ ਸੀ, ਜ਼ਲੀਲ ਹੋ ਰਹੇ ਨੇ, ਔਰ ਉਹਨਾਂ ਨੇ ਇਹ ਨਵਜੋਤ ਸਿੰਘ ਸਿੱਧੂ ਇੱਕ ਬਹਾਦਰ ਬੰਦਾ ਹੈ, ਉਹਨੇ ਹੋਰ ਜ਼ਲੀਲ ਹੋਣਾ ਜਿਹੜਾ ਹੈ ਉਹ ਨਹੀਂ ਚਾਹਿਆ। ਔਰ ਸਪਸ਼ਟੀਕਰਨ ਨਹੀਂ ਹੋ ਪਾਇਆ ਕਿ ਨਵਜੋਤ ਸਿੰਘ ਸਿੱਧੂ ਜੋ ਨੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਸਕਦੇ ਨੇ। ਮੈਂ ਦੇਖੋ ਹਾਲ ਮੈਂ ਇੱਥੇ ਤੁਹਾਡੇ ਕੋਲ ਆਉਣ ਤੋਂ ਪਹਿਲਾਂ ਗੱਲ ਕਰਕੇ ਆਇਆ ਹਾਂ ਦਿੱਲੀ, ਉਹ ਜੇ ਆਉਂਦੇ ਨੇ ਹੀ ਇਜ਼ ਮੋਸਟ ਵੈਲਕਮ, ਲੇਕਿਨ ਹਾਲੇ ਤੱਕ ਜਿੰਨੀ ਦੇਰ ਤੱਕ ਔਪਚਾਰਿਕ ਬਿਆਨ ਨਹੀਂ ਹੋ ਜਾਂਦਾ ਉਨੀ ਦੇਰ ਤੱਕ ਮੈਂ ਕੁਛ ਨਹੀਂ ਕਹਿ ਸਕਦਾ। ਠੀਕ ਹੈ, ਵੇਰਕਾ ਸਾਹਿਬ, ਜਿਵੇਂ ਕਿ ਕਾਂਗਰਸ ਦਾ ਵੱਡਾ ਚਿਹਰਾ ਕੈਪਟਨ ਸਾਹਿਬ ਹੈਗੇ ਨੇ, ਜੇ ਨਵਜੋਤ ਸਿੰਘ ਸਿੱਧੂ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਜਾਂਦੇ ਨੇ ਤਾਂ ਕੀ ਇਸ ਨਾਲ ਕਾਂਗਰਸ ਨੂੰ ਝਟਕਾ ਨਹੀਂ ਲੱਗੇਗਾ, ਕਿਉਂਕਿ ਇੱਕ ਵੱਡਾ ਚਿਹਰਾ ਜੋ ਹੈ ਆਮ ਆਦਮੀ ਪਾਰਟੀ ਦੇ ਕੋਲ ਵੀ ਹੋਏਗਾ? ਹੁਣ ਤੱਕ ਇਹੀ ਕਿਹਾ ਜਾ ਰਿਹਾ ਸੀ ਕਿ ਆਮ ਆਦਮੀ ਪਾਰਟੀ ਕੋਲ ਕੋਈ ਚਿਹਰਾ ਨਹੀਂ ਹੈ। ਪਹਿਲੀ ਗੱਲ ਤਾਂ ਇਹ ਸਵਾਲ ਤਦ ਬਣਦਾ ਹੈ ਜੇ ਆਮ ਆਦਮੀ ਪਾਰਟੀ ਨਵਜੋਤ ਸਿੰਘ ਸਿੱਧੂ ਨੂੰ ਸ਼ਾਮਲ ਕਰੇ ਔਰ ਉਹਦੇ ਬਾਅਦ ਉਹਨੂੰ ਮੁੱਖ ਮੰਤਰੀ ਦਾ ਫੇਸ ਡਿਕਲੇਅਰ ਕਰੇ, ਇਹ ਸਵਾਲ ਉਦੋਂ ਖੜਾ ਹੋਏਗਾ। ਜਿੱਥੋਂ ਤੱਕ ਸਵਾਲ ਇਸ ਗੱਲ ਦਾ ਹੈ ਕਿ ਉਹਨਾਂ ਨੇ ਅਸਤੀਫਾ ਦਿੱਤਾ ਹੈ, ਅਸਤੀਫੇ ਦੇ ਪਿੱਛੇ ਮੈਂ ਸਮਝਣਾ ਕਿ ਦੋ ਤਿੰਨ ਕਾਰਨ, ਉਹ ਕੰਬੋਜ ਸਾਹਿਬ ਨੇ ਵੀ ਬੜਾ ਸਪਸ਼ਟ ਦੱਸਿਆ ਕਿ ਇਹ ਕਾਰਨ ਸਭ ਤੋਂ ਵੱਡੇ ਇਹੀ ਹੈਗੇ ਹੈ ਕਿ ਕਿਉਂਕਿ ਉਹ ਪਹਿਲੇ ਤੋਂ ਹੀ ਘੁਟਣ ਮਹਿਸੂਸ ਕਰ ਰਹੇ ਸਨ ਔਰ ਉਹ ਇਹ ਗੱਲ ਕਹਿ ਰਹੇ ਸਨ ਕਿ ਜਿਹੜੇ ਅਸੀਂ ਪੰਜਾਬ ਦੇ ਲੋਕਾਂ ਦੇ ਹਿੱਤਾਂ ਦੀ ਗੱਲ ਕਰਦੇ ਹਾਂ, ਉਹਨਾਂ ਦੇ ਸੁਰੱਖਿਆ ਦੀ ਗੱਲ ਕਰਦੇ ਹਾਂ, ਪੰਜਾਬ ਦੇ ਡਰੱਗ ਮਾਫੀਏ ਦੇ ਖਿਲਾਫ਼ ਗੱਲ ਕਰਦੇ ਹਾਂ, ਔਰ ਇਹ ਤਾਂ ਨਵਜੋਤ ਕੌਰ ਸਿੱਧੂ ਤਾਂ ਸਿੱਧੇ ਸਿੱਧੇ ਅਕਾਲੀ ਦਲ ਦੇ ਨਾਂ ਲੈ ਰਹੀ ਹੈ। ਉਹਨੇ ਕਿਹਾ ਕਿ ਇਹ ਜਿੰਨੇ ਵੀ ਡਰੱਗ ਦੇ ਸਮਗਲਿੰਗ ਹੁੰਦੀ ਹੈ ਇਹ ਲਾਲ ਬੱਤੀ ਵਾਲੀਆਂ ਗੱਡੀਆਂ ਦੇ ਵਿੱਚ ਹੁੰਦੀ ਹੈ, ਦੂਜਾ ਉਹਨਾਂ ਨੇ ਕਿਹਾ ਕਿ ਜਿਹੜੀਆਂ ਇਹਨਾਂ ਦੀਆਂ ਬੱਸਾਂ ਹੈਗੀਆਂ ਉਹਨਾਂ ਦੇ ਵਿੱਚ ਵੀ ਸਮਗਲਿੰਗ ਹੁੰਦੀ ਹੈ। ਬਈ ਸਪਸ਼ਟ ਜਿਹਾ ਉਹਨਾਂ ਨੇ ਇਲਜ਼ਾਮ ਜਿਹੜਾ ਸਿੱਧੇ ਤੌਰ ਦੇ ਉੱਪਰ, ਕਿਉਂਕਿ ਜਿਹੜਾ ਸਰਕਾਰ 'ਚ ਬੈਠਾ ਹੋਇਆ ਵਿਅਕਤੀ ਹੁੰਦਾ ਹੈ ਉਸ ਨੂੰ ਜ਼ਿਆਦਾ ਨੌਲੇਜ ਹੁੰਦੀ ਹੈ ਸਰਕਾਰ ਦੇ ਪ੍ਰਤੀ, ਔਰ ਸਰਕਾਰ 'ਤੇ ਇੱਡੇ ਗੰਭੀਰ ਉਹਨਾਂ ਇਲਜ਼ਾਮ ਲਗਾਏ, ਔਰ ਮੈਂ ਸਮਝਣਾ ਕਿ ਉਹਨਾਂ ਮਹਿਸੂਸ ਕੀਤਾ ਹੋਏਗਾ ਕਿ ਕਿਤੇ ਨਾ ਕਿਤੇ ਇਹ ਗੱਲ ਸੁਣੀ ਨਹੀਂ ਗਈ ਔਰ ਇਹ ਗੱਲ ਨਾ ਹੋਣ ਕਰਕੇ ਉਹਨਾਂ ਨੇ ਅਸਤੀਫਾ ਦਿੱਤਾ। ਦੂਸਰਾ ਇਹ ਵੀ ਚਰਚਾਵਾਂ ਸਾਹਮਣੇ ਆ ਰਹੀਆਂ ਕਿ ਉਹਨਾਂ ਨੇ ਇਸ ਲਈ ਅਸਤੀਫਾ ਦਿੱਤਾ ਹੈ ਕਿ ਉਹਨਾਂ ਨਾਲ ਕਮਿਟਮੈਂਟ ਹੋਈ ਸੀਗੀ ਕਿ ਉਹਨਾਂ ਨੂੰ ਕੇਂਦਰੀ ਮੰਤਰੀ ਮੰਡਲ ਦੇ ਵਿੱਚ ਸ਼ਾਮਲ ਕੀਤਾ ਜਾਏਗਾ, ਸ਼ਾਇਦ ਉਹਨਾਂ ਦੀ ਐਡਜਸਟਮੈਂਟ ਨਹੀਂ ਹੋਈ, ਇਹ ਵੀ ਇੱਕ ਕਾਰਨ ਹੋ ਸਕਦਾ ਹੈ, ਕਿਉਂਕਿ ਪੋਲੀਟੀਕਲੀ ਕਿਆ ਸਰਾਈਆਂ। ਮੈਂ ਇਹ ਨਹੀਂ ਕਹਿੰਦਾ ਕੀ ਹੋਏਗਾ ਜਾਂ ਕੀ ਨਹੀਂ ਹੋਇਆ, ਲੇਕਿਨ ਮੈਂ ਤੁਹਾਨੂੰ ਇੱਕ ਗੱਲ ਕਹਾਂ, ਜਿੱਥੋਂ ਤੱਕ ਨਵਜੋਤ ਸਿੱਧੂ ਦਾ ਸਵਾਲ ਹੈ, ਨਵਜੋਤ ਸਿੱਧੂ ਨੂੰ ਮੈਂ ਇੱਕ ਆਪਣਾ ਦੋਸਤ ਮੰਨਦਾ ਔਰ ਅੱਛੇ ਇਨਸਾਨ ਦੇ ਵਜੋਂ ਉਹਨੂੰ ਮੈਂ ਹਮੇਸ਼ਾ ਦੇਖਿਆ ਹੈ। ਉਹਦੇ ਵਿੱਚ ਇੱਕ ਮੈਂ ਜ਼ਰੂਰ ਕਹਾਂਗਾ ਕਿ ਅੱਜ ਜ਼ਰੂਰਤ ਇਸ ਗੱਲ ਦੀ ਹੈ ਕਿ ਲੋਕ ਉਸ ਨੁਮਾਇੰਦੇ ਨੂੰ ਪਸੰਦ ਕਰਦੇ ਹੈ ਜਿਹੜਾ ਆਦਮੀ ਲੋਕਾਂ 'ਚ ਵਿਚਰੇ, ਲੋਕਾਂ ਦੇ ਦੁੱਖ 'ਚ ਸ਼ਾਮਲ ਹੋਵੇ, ਲੋਕਾਂ ਨੂੰ ਟਾਈਮ ਦੇ ਸਕੇ, ਔਰ ਮੈਂ ਸਮਝਣਾ ਕਿ ਸਿੱਧੂ ਸਾਹਿਬ ਸ਼ਾਇਦ ਆਪਣੇ ਹੀ ਰੁਝੇਵਿਆਂ ਵਿੱਚ ਇੰਨੇ ਕੁ ਮਸਰੂਫ ਹੈਗੇ ਆ, ਇੰਨੇ ਕੁ ਬਿਜ਼ੀ ਹੈਗੇ ਆ, ਉਹ ਇੰਨਾ ਟਾਈਮ ਸ਼ਾਇਦ ਨਹੀਂ ਦੇ ਸਕਣਗੇ ਜੇਕਰ ਪੰਜਾਬ ਦੇ ਫੇਸ ਦੀ ਆਪਾਂ ਕਿਸੇ ਪਾਰਟੀ ਦੀ ਜਾਂ ਕਿਸੇ ਤਰ੍ਹਾਂ ਦੀ ਗੱਲ ਕਰੀਏ, ਉਹ ਸ਼ਾਇਦ ਇੰਨਾ ਟਾਈਮ ਨਾ ਸੀ ਸਕਣ। 10 ਸਾਲ ਐਮਪੀ ਰਹੇ ਨੇ। ਹਾਂਜੀ 10 ਸਾਲ ਰਹੇ ਨੇ ਉਹ ਅੰਮ੍ਰਿਤਸਰ ਦੇ ਸੇਵਾਵਾਂ ਦਿੱਤੀਆਂ। ਅਰੇ 10 ਦਿਨ ਗਏ ਉੱਥੇ ਸਿਰਫ, 10 ਵਾਲੀ ਐਮਪੀ ਰਹੇ, 10 ਵਾਰੀ ਗਏ, ਮੈਂ ਤਾਂ ਕਹਿ ਰਿਹਾ ਕਿ ਟਾਈਮ ਕੱਢ ਦਿੱਤਾ। ਠੀਕ ਹੈ, ਟਾਈਮ ਕੱਢ ਦਿੱਤਾ, ਪਰ ਕੰਬੋਜ ਸਾਹਿਬ ਹੁਣ ਜਿਸ ਤਰ੍ਹਾਂ ਨਾਲ ਸਮੀਕਰਨ ਬਣ ਰਹੇ ਨੇ, ਕਿਉਂਕਿ ਨਵਜੋਤ ਸਿੰਘ ਸਿੱਧੂ ਦਾ ਇੱਕ ਬਿਆਨ ਜੋ 2013 ਦੇ ਵਿੱਚ ਆਇਆ ਸੀ, ਉਹਨਾਂ ਨੇ ਖੁਦ ਕਿਹਾ ਸੀ ਸੋਸ਼ਲ ਨੈਟਵਰਕਿੰਗ ਸਾਈਟ 'ਤੇ ਕਿ ਉਹ ਸਫੋਕੇਟਡ ਮਹਿਸੂਸ ਕਰ ਰਹੇ ਨੇ, ਘੁਟਣ ਮਹਿਸੂਸ ਕਰ ਰਹੇ ਨੇ, ਕਿ ਅੱਜ ਅਸੀਂ ਮੰਨ ਸਕਦੇ ਹਾਂ ਕਿ ਇਹੀ ਇੱਕ ਵਜ੍ਹਾ ਹੈ ਜੋ ਬਣ ਗਈ ਹੈ ਕਿ ਇੰਨੀ ਜ਼ਿਆਦਾ ਘੁਟਣ ਹੋ ਗਈ ਸੀ ਅਤੇ ਇਸੇ ਕਰਕੇ ਹੁਣ ਉਹਨਾਂ ਨੇ ਰਾਜ ਸਭਾ ਦੇ ਅਹੁਦੇ ਤੋਂ ਵੀ ਅਸਤੀਫਾ ਦੇ ਦਿੱਤਾ, ਜਾਂ ਫਿਰ ਇਸ ਦੇ ਪਿੱਛੇ ਕੋਈ ਹੋਰ ਵਜ੍ਹਾ ਵੀ ਹੋ ਸਕਦੀ ਹੈ? ਦੇਖੋ, ਉਹਨਾਂ ਦੀ ਲਗਾਤਾਰ ਬੇਇੱਜ਼ਤੀ ਕੀਤੀ ਗਈ। ਇੰਦਰਜੀਤ ਜੀ, ਤੁਸੀਂ ਆਪ ਇਹ ਗੱਲ ਕਹੀ ਹੈ, ਵੇਰਕਾ ਸਾਹਿਬ ਦੇ ਉਲਟ ਇਹ ਗੱਲ ਕੀਤੀ ਹੈ ਕਿ ਜੇ 5 ਸਾਲ ਉਹ ਮੈਂਬਰ ਪਾਰਲੀਮੈਂਟ ਰਹੇ ਔਰ ਜੇ ਉਹ ਉੱਥੋਂ ਅੰਮ੍ਰਿਤਸਰ ਤੋਂ ਐਬਸੈਂਟ ਸੀ ਔਰ ਜੇ ਉਹਨਾਂ ਨੇ ਅੰਮ੍ਰਿਤਸਰੀਆਂ ਦੀ ਗੱਲ ਨਹੀਂ ਚੁੱਕੀ ਤਾਂ ਉੱਥੋਂ ਦੇ ਲੋਕ ਉਹਨਾਂ ਨੂੰ ਦੁਬਾਰਾ ਮੌਕਾ ਕਦੇ ਨਾ ਦਿੰਦੇ।
ਉਹਨਾਂ ਜੇ ਉਹਨਾਂ ਨੂੰ ਦੁਬਾਰਾ ਜਿਤਾਇਆ ਤਾਂ ਇਹਦਾ ਮਤਲਬ ਉਹ ਲੋਕਾਂ ਵਿੱਚ ਹਰਮਨ ਪਿਆਰੇ ਨੇ। ਔਰ ਤੀਸਰੀ ਵਾਰੀ ਜਦੋਂ ਅਕਾਲੀ ਦਲ ਦੇ ਪ੍ਰੈਸ਼ਰ ਪਾਉਣ ਨਾਲ ਇਹਨਾਂ ਦੀ ਟਿਕਟ ਕੱਟ ਦਿੱਤੀ ਗਈ ਔਰ ਉੱਥੋਂ ਜੈਟਲੀ ਨੂੰ ਲਿਆਂਦਾ ਗਿਆ, ਬਾਦਲਾਂ ਨੇ ਜਾ ਕੇ ਉਹਨੂੰ ਲੈ ਕੇ ਆਇਆ ਕਿ ਤੁਸੀਂ ਘਰ ਬੈਠੇ ਰਹੋ, ਅਸੀਂ ਤੁਹਾਨੂੰ ਜਿਤਾ ਦਾਂਗੇ। ਉਹ ਬੁਰੀ ਤਰ੍ਹਾਂ ਹਾਰ ਕੇ ਇੱਥੋਂ ਗਏ। ਉਹ ਵੀ ਨਵਜੋਤ ਸਿੱਧੂ ਦੀ ਹਰਮਨ ਪਿਆਰ ਤਾਂ ਅੰਮ੍ਰਿਤਸਰੀਆਂ ਦੇ ਵਿੱਚ ਦਰਸਾਉਂਦੀ ਹੈ। ਅਤੇ ਜੇ ਅੱਜ ਉਹਨਾਂ ਨੇ ਛੱਡਿਆ ਹੈ ਤਾਂ ਨਵਜੋਤ ਕੌਰ ਸਿੱਧੂ ਦਾ ਵੀ ਇਹਨਾਂ ਨੇ ਕੀ ਹਾਲ ਕੀਤਾ? ਉਹ ਵਿਚਾਰੀ ਰੋਂਦੀ ਰਹੀ ਕਿ ਮੇਰੇ ਹਲਕੇ ਦੇ ਵਿੱਚੋਂ ਤੁਸੀਂ ਸਾਰੇ ਪ੍ਰੋਜੈਕਟ ਬੰਦ ਕਰ ਦਿੱਤੇ। ਨਵਜੋਤ ਸਿੰਘ ਸਿੱਧੂ ਖੁਦ ਕਿ ਅੰਮ੍ਰਿਤਸਰ ਦੇ ਵਾਸਤੇ ਜੋ ਕਰਨਾ ਚਾਹੁੰਦਾ ਉਹ ਤੋਂ ਨਹੀਂ ਹੋ ਰਿਹਾ, ਉਹ ਜਾਣ ਬੁੱਝ ਕੇ ਅੰਮ੍ਰਿਤਸਰ ਵਾਸਤੇ ਕੁਛ ਨਹੀਂ ਕਰ ਰਹੇ ਮੈਨੂੰ ਨੀਵਾਂ ਦਿਖਾਉਣ ਲਈ। ਇਹੋ ਜਿਹੀਆਂ ਹਾਲਾਤਾਂ ਦੇ ਵਿੱਚ ਜੇ ਨਵਜੋਤ ਸਿੰਘ ਸਿੱਧੂ, ਜਿਹਦੇ ਬਾਰੇ ਕੋਈ ਕਰਪਸ਼ਨ ਦਾ ਜਿਹਦੇ 'ਤੇ ਕੋਈ ਇਲਜ਼ਾਮ ਨਹੀਂ, ਜਿਹਨੂੰ ਬਾਦਲਾਂ ਦੇ ਖਿਲਾਫ਼ ਖੜ੍ਹੇ ਹੋ ਕੇ ਜੁਰਤ ਦੇ ਨਾਲ ਉਹਦੇ ਖਿਲਾਫ਼ ਬੋਲਣ ਦੀ ਹਿੰਮਤ ਰੱਖਦਾ ਹੈ, ਜਿਹੜਾ ਕਰਪਸ਼ਨ ਦੇ ਖਿਲਾਫ਼ ਹਿੰਮਤ ਰੱਖਦਾ ਹੈ ਬੋਲਣ ਦੀ, ਇਹ ਸਾਰੇ ਲੋਕ ਜਿਹੜੇ ਇਹ ਗੱਲਾਂ ਨੇ ਇਹ ਉਸ ਨੂੰ ਹਰਮਨ ਪਿਆਰ ਤਾਂ ਦਿੰਦੇ ਨੇ ਔਰ ਉਹਨਾਂ ਨੇ ਇਹ ਘੁਟਨ ਮਹਿਸੂਸ ਕੀਤੀ ਤੇ ਪਾਰਟੀ ਛੱਡ ਦਿੱਤੀ। ਠੀਕ ਹੈ, ਮੈਂ ਕਸਾ ਅਫਸਰਵਾਦੀ ਹੋਣ ਦਾ ਖਿਆਲ ਹੈ? ਮੈਂ ਆਉਂਗੀ ਤੁਹਾਡੇ ਕੋਲ ਵਾਪਸ। ਕਹਿ ਰਹੇ ਸੀਗੇ ਮੈਂ ਆਉਂਗੀ ਵਾਪਸ ਤੁਹਾਡੇ ਕੋਲ। ਅਫਸਰਵਾਦੀ ਦੀ ਗੱਲ ਕੀਤੀ ਹੈ ਜੀ ਜੀ, ਠੀਕ ਹੈ, ਅਵਸਰਵਾਦ ਤੇ ਵੀ ਗੱਲ ਕਰਾਂਗੇ ਕਿਉਂਕਿ ਉਸੇ ਤੇ ਆ ਰਹੀ ਸੀ ਮੈਂ। ਵੇਰਕਾ ਸਾਹਿਬ, ਆਸ਼ਾ ਕੁਮਾਰੀ ਕਹਿ ਰਹੇ ਨੇ ਕਿ ਇਹ ਅਵਸਰਵਾਦ ਹੈ ਇਹ, ਲੇਕਿਨ ਉੱਥੇ ਹੀ ਜੋ ਸੰਤੋਖ ਚੌਧਰੀ ਕਹਿ ਰਹੇ ਨੇ ਉਹ ਕਹਿ ਰਹੇ ਨੇ ਕਿ ਕਾਂਗਰਸ ਨਾਲ ਹੀ ਇਹਨਾਂ ਦਾ ਕਾਫੀ ਸੰਬੰਧ ਰਿਹਾ ਹੈ। ਨਵਜੋਤ ਸਿੰਘ ਸਿੱਧੂ ਜੀ ਦੇ ਫਾਦਰ ਸਨ ਉਹ ਕਾਂਗਰਸ ਦੇ ਆਗੂ ਰਹੇ ਸਨ, ਪਰ ਆਸ਼ਾ ਕੁਮਾਰੀ ਇਸ ਨੂੰ ਅਨੁਸ਼ਾਸਨਹੀਣਤਾ ਵੀ ਕਰਾਰ ਦੇ ਰਹੇ ਨੇ। ਪਰ ਤੁਹਾਡੇ ਪਾਰਟੀ ਦੇ ਦੋਵੇਂ ਹੀ ਆਗੂ ਨੇ, ਉਹਨਾਂ ਦੇ ਬਿਆਨ ਦੋਵੇਂ ਵੱਖ ਵੱਖ ਹੀ ਲੱਗ ਰਹੇ। ਦੇਖੋ, ਪਹਿਲੀ ਗੱਲ ਤਾਂ ਇਹ ਹੈਗੀ ਕਿ ਜੇ ਮੈਂ ਕਾਂਗਰਸ ਦੇ ਓਫਿਸ਼ਲ ਬਿਆਨ ਦੀ ਗੱਲ ਕਰਾਂਗਾ ਉਹ ਤਾਂ ਮੈਂ ਕਹਾਂਗਾ ਕਿ ਜਿਹੜੀ ਜਨਰਲ ਸੈਕਟਰੀ ਇੰਚਾਰਜ ਸਾਡੇ ਬੋਲ ਰਹੇ ਹੈ ਉਹ ਕਾਫੀ ਹੈ, ਲੇਕਿਨ ਉਸ ਦੇ ਨਾਲ ਇੱਕ ਹੋਰ ਰਾਏ ਵੀ ਪਾਰਟੀ ਦੇ ਅੰਦਰ ਕਾਇਮ ਹੈਗੀ ਹੈ ਜਿਸ 'ਤੇ ਵੀ ਚਰਚਾ ਹੋ ਰਹੀ ਹੈ, ਕਿਉਂਕਿ ਨਵਜੋਤ ਸਿੰਘ ਸਿੱਧੂ ਦੇ ਫਾਦਰ ਕਾਂਗਰਸ ਪਾਰਟੀ ਦੇ ਕਾਫੀ ਲੰਬੇ ਸਮੇਂ ਤੱਕ ਕਾਂਗਰਸ ਦੇ ਪ੍ਰਧਾਨ ਰਹੇ ਔਰ ਨਵਜੋਤ ਸਿੰਘ ਸਿੱਧੂ ਦੀ ਮਦਰ ਜਿਹੜੇ ਹੈ ਦੋ ਵਾਰ ਕਾਂਗਰਸ ਦੀ ਟਿਕਟ ਦੇ ਉੱਪਰ MLA ਦਾ ਇਲੈਕਸ਼ਨ ਲੜਿਆ। ਔਰ ਮੈਂ ਪਹਿਲੇ ਵੀ ਕਿਹਾ ਕਿ ਜੇ ਮੇਰੇ ਕੋਲੋਂ ਕੋਈ ਪਰਸਨਲ ਪੁੱਛੇ ਐਕਸਪੀਰੀਅੰਸ ਦੀ ਗੱਲ ਤਾਂ ਮੈਂ ਕਹਾਂਗਾ ਕਿ ਹਰ ਇਨਸਾਨ ਨੂੰ ਆਪਣੇ ਮਾਂ ਬਾਪ ਵੱਲੋਂ ਦਿਖਾਏ ਗਏ ਰਸਤੇ 'ਤੇ ਚੱਲਣਾ ਚਾਹੀਦਾ। ਉਹਦਾ ਮਾਂ ਬਾਪ ਨੇ ਗੁੜਤੀ ਤਾਂ ਕਾਂਗਰਸ 'ਚ ਹੀ ਦਿੱਤੀ ਸੀ ਔਰ ਉਹਨਾਂ ਨੂੰ ਇਸ ਲਈ ਮੈਂ ਤੁਹਾਨੂੰ ਇਹ ਕਿਹਾ ਕਿ ਜੇ ਉਹ ਕਾਂਗਰਸ 'ਚ ਆਉਂਦੇ ਆ ਕਾਂਗਰਸ ਪਾਰਟੀ ਉਹਦਾ ਸਵਾਗਤ ਕਰਦੀ ਹੈ। ਕਾਂਗਰਸ ਪਾਰਟੀ ਇਸ ਗੱਲ ਦੇ ਉੱਪਰ ਕਦੀ ਇਹ ਗੱਲ ਨਹੀਂ ਕਹਿ ਰਹੀ ਕਿ ਉਹਦੇ ਇੱਦਾਂ ਦੀ ਕਹਾਣੀ ਹੈਗੀ ਹੈ, ਲੇਕਿਨ ਮੈਂ ਤੁਹਾਨੂੰ ਇਹ ਗੱਲ ਕਿਹਾ ਉਹਨਾਂ ਦੀ ਆਪਣੀ ਸੋਚ ਦਾ ਨਤੀਜਾ ਹੈ ਕਿ ਉਹ ਕੀ ਕਰਨਾ ਚਾਹੁੰਦੇ ਹੈ। ਮੈਂ ਇਹ ਗੱਲ ਕਹੀ ਹੈ ਕਿ ਅਗਰ ਉਹ ਇਸ ਗੱਲ ਦਾ ਉਹਨਾਂ ਨੇ ਡਿਸੀਜਨ ਲਿਆ ਹੈ ਕਿ BJP ਨੂੰ ਪਹਿਲੇ ਤਾਂ ਉਹਨਾਂ BJP ਤੋਂ ਰਿਜ਼ਾਇਨ ਨਹੀਂ ਕੀਤਾ, ਪਹਿਲਾ ਸ਼ਬਦ ਤਾਂ ਇਹ ਹੈਗਾ ਅਜੇ ਤੱਕ ਵੀ ਉਹਨਾਂ ਨੇ ਸਿਰਫ ਉਹ ਛੱਡੀ ਹੈ ਰਾਜ ਸਭਾ ਔਰ ਹੁਣ ਅਜੇ ਤੱਕ ਉਹਨਾਂ ਨੇ ਆਪਣੇ ਕੋਈ ਪੱਤੇ ਨਹੀਂ ਖੋਲ੍ਹੇ ਔਰ ਹੁਣੇ ਤੋਂ ਹੀ ਇਹ ਆਮ ਆਦਮੀ ਪਾਰਟੀ ਦੇ ਓਫਿਸ਼ਲ ਬਿਆਨ ਸ਼ੁਰੂ ਹੋ ਗਏ ਹੈ ਕਿ ਲਓ ਜੀ ਉਹ ਤਾਂ ਉਹ ਆ ਗਏ ਹੈ। ਲੇਕਿਨ ਮੈਂ ਇਹਨਾਂ ਆਪਣੇ ਸਾਥੀਆਂ ਨੂੰ ਕਹਾਂਗਾ ਬਈ ਪਹਿਲੇ ਆਪਣੇ ਜਿਹੜੇ ਦੂਸਰੇ ਸਾਥੀ ਹੈ ਉਹਨਾਂ ਨਾਲ ਮਸ਼ਵਰਾ ਜ਼ਰੂਰ ਕਰ ਲਿਓ, ਕਿਉਂਕਿ ਜਿਹੜੇ ਲੋਕ ਵਿਚਾਰੇ CM ਬਣਨ ਦੇ ਖੁਆਹਿਸ਼ਮੰਦ ਤਿਆਰ ਹੋ ਕੇ ਬੈਠੇ ਦੇ ਹੈ ਕਿਤੇ ਉਹਨਾਂ ਨੂੰ ਸੈਟਬੈਕ ਨਾ ਲੱਗੇ, ਕਿਤੇ ਉਹ ਬਾਹਰ ਦੇ ਰਸਤੇ ਨੂੰ ਨਾ ਤੁਰ ਪੈਣ, ਇਸ ਗੱਲ ਧਿਆਨ ਵੀ ਤੁਸੀਂ ਰੱਖਿਓ, ਮੇਰੀ ਸਲਾਹ ਹੈ ਤੁਹਾਨੂੰ। ਠੀਕ ਹੈ ਠੀਕ ਹੈ, ਵੇਰਕਾ ਸਾਹਿਬ ਤੁਸੀਂ ਕਹਿ ਰਹੇ ਹੋ ਕਿ ਆਮ ਆਦਮੀ ਪਾਰਟੀ 'ਚ ਨਹੀਂ ਸ਼ਾਮਿਲ ਹੋ ਸਕਦੇ, ਪਰ ਕੀ ਕਾਂਗਰਸ ਦੇ ਵਿੱਚ ਸ਼ਾਮਿਲ ਹੋ ਸਕਦੇ ਨੇ ਇਹ ਵੀ ਅਸੀਂ ਚਰਚਾ ਕਰਾਂਗੇ। ਪਰ ਫਿਲਹਾਲ ਵੀ ਲਾਈਕ ਬ੍ਰੇਕ ਦਾ ਹੈ ਅਤੇ ਬ੍ਰੇਕ ਤੋਂ ਪਹਿਲਾਂ ਇੱਕ ਸਵਾਲ ਜੋ ਅਸੀਂ ਆਪਣੇ ਦਰਸ਼ਕਾਂ ਨੂੰ ਪੁੱਛਿਆ ਸੀ, ਸਵਾਲ ਇਹ ਕਿ ਕੀ ਨਵਜੋਤ ਸਿੰਘ ਸਿੱਧੂ ਦੀ ਨਵੀਂ ਪਾਰੀ ਦੇ ਨਾਲ ਪੰਜਾਬ ਦੇ ਵਿੱਚ ਸਿਆਸੀ ਸਮੀਕਰਨ ਬਦਲ ਸਕਦੇ ਨੇ? ਤੁਸੀਂ ਕੀ ਸੋਚਦੇ ਹੋ, ਆਪਣੀ ਰਾਏ ਸਾਨੂੰ ਦੇ ਸਕਦੇ ਹੋ। ਜੇ ਤੁਹਾਡਾ ਜਵਾਬ ਹਾਂ ਚਾਹੇ ਤਾਂ ਟਾਈਪ ਕਰੋ ZPHH ਸਪੇਸ ਦਿਓ Y, ਅਤੇ ਜੇ ਤੁਹਾਡਾ ਜਵਾਬ ਨਾ ਚਾਹੇ ਤਾਂ ਟਾਈਪ ਕਰੋ ZPHH ਸਪੇਸ ਦਿਓ N, ਅਤੇ ਆਪਣੇ ਜਵਾਬ 575575 ਤੇ SMS ਕਰ ਦਿਓ। ਇਸ ਦੇ ਨਾਲ ਹੀ ਕਾਲ ਵੀ ਕਰ ਸਕਦੇ ਹੋ 1800 1800 3535 ਸਾਡਾ ਨੰਬਰ ਹੈ। ਪਰ ਇੱਕ ਬ੍ਰੇਕ ਤੋਂ ਬਾਅਦ